हेलो जी, सत श्री अकाल, सलाम अदाब नमस्कार जी सारिआं नूं। मैं हाँ गुरमीत कौर, पंजाबी कॉर्नर ते तुहाडा स्वागत है। होर सुनाओ जी, किवें हो सारे? ठीक ठाक वधिया। लो जी, अज्ज आपां तुहानूं सोहणे सोहणे सूट विखाउणे आ। ते अज्ज वाले सूटां दे विच ना सारे तरहां दी कढ़ाई मैं ऐड कीती है। आरी वर्क भी है, मशीन वर्क भी है, गोटा पत्ती नाल भी सूट तैयार करिआ होइआ, ते हैंड वर्क भी है। सारे सूट ने बहुत ज़्यादा खास ने, बहुत ज़्यादा स्पैशल ने। तो मैं पूरी उम्मीद है ये डिजाइन तुहानूं जरूर पसंद आउणगे जी। इस करके वीडियो नूं एंड तक देखियो, एंड तक देखियो। तो एक दो गल्लां मैं तुहाडे नाल होर करनियां चाहुंदी हां। तो जदों मैं है ना वीडियो विच सूट विखाउंदी हां, तुहानूं मैं सारा दसदी हां भी इह आपां इह कपड़े ते करिआ होइआ, इह दुपट्टा लग्गिआ। ज़्यादातर मैनूं मैसेज आउंदे ने जी भी इह किहड़ा कपड़ा लग्गिआ, किहड़े कपड़े ते करिआ, किहड़ा दुपट्टा लग्गिआ। प्लीज़ वीडियो नूं ध्यान नाल देख लिया करो। मैं एक वारी जी तुहानूं प्राइस दसदा है ना, अपना टाइम वेस्ट ना होवे, फिर दो दो तीन वार औखा हुंदा। तो एक गल मैं होर कहनी चाहूँगी, जिहड़ियां भी भैणां जां जिन्हां दीआं कुड़ियां है ना भी मैनू ना अपने घरदिआं तों चोरी मैसेज करदीआं वट्सएप ते, कृपा करके ना करो जी। पता तुसीं की कर दो, मैनू मैसेज करिआ वट्सएप ते करके मैनू तुसीं डिलीट करता। मैं नहीं देखिआ, एक दिन लंघ गए, दो दिन, तीन दिन लंघ गए, मैं नहीं देखिआ। जब मैं देखिआ अपने बन्नी तुसीं डिलीट करता, मेरे कोल तो मैसेज पिआ, मैं तुहानूं रिप्लाई देता जी इन्ने दे, तुसीं डिलीट करता। तुहाडे घर जिहड़ा फैमिली मैंबर उह मैनूं पुछी जांदा हाँ जी तुसीं कौण, फिर मैंने फोन करके पूछी जाने तुम सर वट्सएप पर मैसेज करिया। कृपा करके भैने, खास करके मैं इंडिया वाले कस्टमर नूं कहनी हाँ, व्यूअर्स नूं कहनी हाँ, हाथ बन के बेनती है, तुसी कोई सूट लेना नहीं हुंदा, जे कुछ नहीं करना हुंदा तां मैसेज ना करिया करो। अज अपने घरदिआं तों चोरी हो, जे बच्चे तुसीं कुड़ियां करदे हो अपनी मम्मी डैडी तों चोरी हो ना करो, जे मेरीआं भैणां करदे ने अपने घर वालिआं तों चोरी हो ना करो। मेरे नाल पंज छे वारी हो गया। कल एक वीर ने सानूं फोन करिया वी तुहाडा, पहलां उहनां लिखिआ वी कौण आ, तो मैं हूँ की दसो कौन, मैं चुप कर गई, इगनोर करता भी हूँ मैं की दसी है, मैं कौन भी मैसेज तो तुम करया हुआ है ना। फिर उन्होंने जी सू वॉइस मैसेज आया, फिर उन्होंने मैं सारी गल समझाई भी थोड़े घरों जी, ए करके मैं मेरा यूट्यूब के उपर चैनल है भी मैं कपड़िया बारे मैसेज आया सी, तो मैं वह रिप्लाई दिता। वो कहने जी सूँ तो पता ही नहीं भी साढ़े मोबाइल तो कौन करी जाता, तुम अपने जो तुम कपड़े लेने ने है ना, सूट लेने ने अपने घर वाले की सलाह, अपने भरा की सलाह, अपने डैडी की सलाह, अपनी मम्मी की सलाह के नाल परिवार चो बह के मैं मैसेज करो। हाथ बन के बेनती है जी, प्लीज़। मैं तुम भी परेशान होंगे हो तो मैं भी परेशान हूँ, एक मैं है ना कमां दे विच मैं बिजी हूँ, उपर थोड़े फैमिली मैंबर अगों पुछदा सर तुम वट्सएप पर मैसेज क्यों करते हो, तुम मैसेज करे जा के डिलीट करता, वो गलों का कोई फायदा नहीं है ना। इस करके जो तुम सूट लेने होंगे ने अपने परिवार की सलाह के नाल ही मैसेज करो। तो नहीं मैं बस मैं थोड़ा यही कहना सीगा। चलो जी आप सूट विखाने शुरू करते हैं। तो इन सारे सूटा के डिजाइन तुम्हें इंस्टाग्राम पर मिल जाएंगे। इंस्टाग्राम का लिंक हैगा जी डिस्क्रिप्शन बॉक्स के जा, तुसी सर्च करके जा सकते हो। जवंदा डॉट गुरमीत मेरी इंस्टाग्राम की आई डी है, तुसी सर्च करके भी जा सकते हो। चलो जी आप सूट विखाने शुरू करते हैं। उस तो पहला मेरी रिक्वेस्ट है जी, जो चैनल के नवे हो प्लीज़ सबसक्राइब जरूर कर लियो, क्योंकि इस चैनल पर थोड़ा कपड़े बारे जानकारी मिलू, नवे नवे रंग, नवे नवे डिजाइन थोड़ा सूट देखने को मिलेंगे। हर एक कढ़ाई बारे मैं जानकारी दूंगी भी किहड़ा वर्क है, तो कि कपड़े पर करया हुआ, तो किहड़े पर तुसी करवा सकते हो। तुसी खुद भी जे तैयार करवाने हो ना, अपना थोड़ा कोई वर्कर है, जो तुसी खुद घूम फिर के सूट तैयार करवाने हो जी, तो थोड़ी एक आइडिया हो जू। तो मैं पंजाब के जिहड़े मेरे व्यूअर्स मैंने देख रहे हैं, मैं थोड़ा रिक्वेस्ट करूँगी जी तुसी खुद तैयार करवा सकते हो, कोई औखी गल नहीं होंगी। जी मेरी भैन मैंने पंजाब तो भेजदियां ने, तुसी है ना मैं तुहानू कपड़ा दसदी हां, तुसी कपड़ा बाजार चो लो जी, अपने शहर के वर्कर लभो वधिया, उन्होंने अपना नाप दस के तुसी सूट रेडी करवा लो, चुन्नी डाई कराओ, गोटा फिनिशिंग करवा लो, कोई औखा काम नहीं है, बिल्कुल सौखा काम है। तुसी खुद अपने सूट तैयार करने जिहड़े सीखो, तो बाहरले व्यूअर्स ने जो चलो उन्हों की मजबूरी है उन्होंने तो करवाने पैणगे, दूर बैठने आप तो। चलो जी वीडियो शुरू कर। सब तो पहला सूट जी आप रेडी करया हुआ क्रेप के उपर, यह हैगा कॉफी कलर का सूट, यह बड़ा सूट है कॉफी कलर का। यह सिर्फ आप गोटा पत्ती दे नाल डिजाइन करिया, इन्हू होर कुछ नहीं करिया है। मेरा सूट सी इस तरह का ब्लैक रेडी करिया हुआ, तो दीदी ने बोलिया भी मैनू भी ये नाल दा गुरमीत कॉफी कलर का सूट रेडी करके दो, जिस तरह तुहाडा सूट रेडी करिया हुआ है। बस आप करेब के सूट में इस तरह गोटा पत्ती ला के रेडी करता, भी बहुत सोहने लगते हैं। थोड़ा जहाँ तुम इनू होर स्टाइलिश बना सकते हो, ये थोड़ा आप वर्क करवा सकते हैं, ये वर्क करवा सकते हैं, ठीक है जी, सोहना होजूगा फिर, यह होर भी सोहना लगेगा। वैसे इस तरह भी बहुत सोहना लगता है। लो जी सब तो पहला यह गले का डिजाइन बनया हुआ, ठीक है जी। उस तो बाद जिस तरह अपने सेंटर पैनल वाली कढ़ाई होंगी, सेंटर के दो अपन गोटा पत्ती बेलां जांदियां ने, उस तो बाद घेरे के उपर दो थोड़ी इग्नोर करो बल पे पे, दो इस तरह घेरे के उपर दिते हुए ने, चाकां भी उत्ते है अगे पिछे गोल्डन कलर के, गले के दे के गोल्डन के बटन दिते हुए ने, सेम आपां बांध दिता हुआ।
ਬਾਂਹ 'ਤੇ ਵੀ ਇਸ ਤਰ੍ਹਾਂ ਪੱਟੀ ਦਿੱਤੀ ਹੋਈ ਹੈਗੀ ਅਤੇ ਨਾਲ ਇੱਥੇ ਆਪਾਂ ਸੇਮ ਐਵੇਂ ਕਰਿਆ ਹੋਇਆ ਬਾਂਹ 'ਤੇ ਵੀ ਜਿਸ ਤਰ੍ਹਾਂ ਉਹਦੇ ਉੱਪਰ ਕਰਿਆ ਬਹੁਤ ਸੋਹਣਾ ਲੱਗਦਾ ਜੀ ਹੈ ਨਾ ਨਾਲੇ ਬਿਲਕੁਲ ਨਿਊ ਚੀਜ਼ ਹੈ ਹਟ ਕੇ ਹੈਗੀ ਇਸ ਤਰ੍ਹਾਂ ਨਹੀਂ ਹੈ ਪਹਿਲਾਂ ਗੋਟਾ ਪੱਤੀ ਦਾ ਕਾਫੀ ਡਿਜ਼ਾਇਨ ਚੱਲਿਆ ਗਿਆ ਸੀ ਫਿਰ ਟਰੈਂਡ ਘੱਟ ਗਿਆ ਸੀ ਹੁਣ ਫਿਰ ਲੋਕ ਨਵੇਂ ਨਵੇਂ ਗੋਟਿਆਂ ਦੇ ਨਾਲ ਅਤੇ ਲੈਸਾਂ ਦੇ ਨਾਲ ਤਿਆਰ ਕਰਵਾ ਰਹੇ ਨੇ ਮੇਨ ਚੀਜ਼ ਜਚਣ ਦੀ ਹੁੰਦੀ ਹੈ ਜੀ ਕਿਸ ਤਰ੍ਹਾਂ ਚੀਜ਼ ਜਚਦੀ ਹੈ ਹੈ ਨਾ ਵੀ ਕੀ ਚੀਜ਼ ਲਾ ਕੇ ਜਚਦੀ ਹੈਗੀ ਇਹ ਹੈਗਾ ਜੀ ਸੂਟ ਜੇ ਤੁਹਾਨੂੰ ਪਸੰਦ ਹੈ ਤੁਸੀਂ ਸਕਰੀਨਸ਼ੋਟ ਲੈ ਕੇ ਮੈਨੂੰ ਵਟਸਐਪ 'ਤੇ ਔਡਰ ਕਰ ਸਕਦੇ ਹੋ ਤੁਹਾਨੂੰ ਇਸ ਤਰ੍ਹਾਂ ਆਪਾਂ ਸਿਲਾਈ ਕਰਕੇ ਦੇ ਦਾਂਗੇ ਅਤੇ ਅਗਲੀ ਗੱਲ ਇਹ ਹੈ ਹੈ ਨਾ ਵੀ ਇਹਦਾ ਜਿਹੜਾ ਦੁਪੱਟਾ ਹੈਗਾ ਉਹ ਰੈਡੀ ਹੋ ਰਿਹਾ ਹੈਗਾ ਜਿਹੜਾ ਆਪਣਾ ਟੇਲਰ ਹੈਗਾ ਉਹ ਰੈਡੀ ਕਰ ਰਿਹਾ ਸੇਮ ਜਿਸ ਤਰ੍ਹਾਂ ਇਹ ਦੁਪੱਟਾ ਆਪਣਾ ਸੂਟ ਦੇ ਵਿੱਚ ਹੈ ਨਾ ਦੁਪੱਟੇ ਦੇ ਵਿੱਚ ਵੀ ਆਪਾਂ ਆਲੇ ਦੁਆਲੇ ਗੋਟਾ ਲਾ ਕੇ ਅਤੇ ਇਹ ਵਾਲੀਆਂ ਟੇਢੀ ਜਿਹੜਾ ਇਹ ਗੋਟਾ ਬੱਤੀ ਨਾ ਸਮੋਸਾ ਲੈਸ ਬੋਲਦੇ ਜਿਹੜੀ ਆਪਾਂ ਇਸ ਤਰ੍ਹਾਂ ਹੀ ਟੇਢੀ ਲਾਵਾਂਗੇ ਦੁਪੱਟੇ ਦੇ ਠੀਕ ਹੈ ਜੀ ਦੁਪੱਟਾ ਵੀ ਇੰਨਾ ਸੋਹਣਾ ਉਹ ਤੁਸੀਂ ਸਿੱਧੀ ਵੀ ਲਗਵਾ ਸਕਦੇ ਹੋ ਅਤੇ ਵਾਂਗੂ ਟੇਢੀ ਵੀ ਲਗਵਾ ਸਕਦੇ ਇਹ ਤਿਆਰ ਕਰਿਆ ਹੋਇਆ ਜੀ ਆਪਾਂ ਕਰੇਪ 'ਤੇ ਕੋਟਨ 'ਤੇ ਵੀ ਕਰਵਾ ਸਕਦੇ ਹੋ ਡਾਰਕ ਕਲਰ 'ਤੇ ਕਰਵਾਇਓ ਸੋਹਣਾ ਲੱਗੂਗਾ ਕਿਉਂਕਿ ਫਿਰ ਇਹ ਗੋਟਾ ਪੱਤੀ ਚਮਕੂਗੀ ਬਸ ਇਸ ਤਰ੍ਹਾਂ ਜਿੱਪ ਦੇ ਕੇ ਇਹ ਸਿਲਾਈ ਕਰਿਆ ਹੋਇਆ ਨੈਕਸਟ ਜੀ ਨੈਕਸਟ ਸੂਟ ਆਪਾਂ ਰੈਡੀ ਕਰਿਆ ਹੋਇਆ ਜੀ ਬੇਬੀ ਪਿੰਕ ਕਲਰ 'ਤੇ ਬੇਬੀ ਪਿੰਕ ਕਲਰ ਦਾ ਸੂਟ ਹੈ ਥੋੜ੍ਹਾ ਜਿਹਾ ਕੈਮਰੇ ਵਿੱਚ ਲਵੈਂਡਰ ਆ ਰਿਹਾ ਪਰ ਲਵੈਂਡਰ ਨਹੀਂ ਬੇਬੀ ਪਿੰਕ ਹੈ ਇਹ ਦੇਖੋ ਇਹ ਹੈਗਾ ਇਹਦਾ ਘੇਰ ਦਾ ਡਿਜ਼ਾਇਨ ਇਹ ਫੁਲਕਾਰੀ ਦਾ ਸੂਟ ਹੈ ਨੋਰਮਲ ਫੁਲਕਾਰੀ ਦੇ ਨਾਲੋਂ ਇਸ ਦਾ ਇਹ ਸੂਟ ਦਾ ਕੀ ਫਰਕ ਹੈ ਮੈਂ ਤੁਹਾਨੂੰ ਹੁਣੇ ਸਮਝਾਉਣੀ ਹੈ ਅਤੇ ਆਪਾਂ ਸਾਰੀ ਗੱਲਬਾਤ ਤੁਹਾਡੇ ਨਾਲ ਕਲੀਅਰ ਕਰਦੇ ਇਹ ਹੈਗਾ ਫੁਲਕਾਰੀ ਦਾ ਸੂਟ ਅਤੇ ਨੋਰਮਲ ਫੁਲਕਾਰੀ ਨਾਲੋਂ ਇਸ ਕਢਾਈ ਦਾ ਕੀ ਫਰਕ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਹੈ ਇਹ ਵੀ ਫੁਲਕਾਰੀ ਹੈ ਜੀ ਇਹ ਵਰਕ ਕੀਤਾ ਹੋਇਆ ਆਰੀ ਦਾ ਅਤੇ ਹੁੰਦਾ ਹੈਂਡ ਦਾ ਕੰਮ ਜਿਹੜਾ ਵੀ ਹੱਥ ਵਾਲਾ ਕੰਮ ਹੁੰਦਾ ਹੈ ਨਾ ਉਹ ਨਾ ਆਪਾਂ ਨੂੰ ਡਰਾਈ ਕਲੀਨ ਕਰਾਉਣਾ ਪੈਂਦਾ ਜਿਵੇਂ ਇਹ ਫੁਲਕਾਰੀਆਂ ਨੇ ਇਹਨਾਂ ਨੂੰ ਆਪਾਂ ਘਰੇ ਨਹੀਂ ਧੋ ਸਕਦੇ ਇਹ ਤਾਗੇ ਵਗੈਰਾ ਨਾ ਇਸ ਤਰ੍ਹਾਂ ਇਹ ਨਿਕਲ ਜਾਂਦੇ ਨੇ ਜੇ ਆਪਾਂ ਸੂਟ ਤਾਂ ਬਿਲਕੁਲ ਹੀ ਨਹੀਂ ਜੇ ਹੰਡ ਦਾ ਫੁਲਕਾਰੀ ਤਾਂ ਇਹ ਚਲੋ ਫਿਰ ਵੀ ਆਪਾਂ ਇੱਕ ਅੱਧੀ ਵਾਰ ਲੈਣੀ ਹੁੰਦੀ ਤਾਂ ਫਿਰ ਇਹਨੂੰ ਡਰਾਈ ਕਲੀਨ ਕਰਵਾ ਲੈਂਦੇ ਹਾਂ ਅਤੇ ਇਸ ਤਰ੍ਹਾਂ ਇਹ ਹੱਥ ਦਾ ਕੰਮ ਹੁੰਦਾ ਸਾਰਾ ਜਿਸ ਤਰ੍ਹਾਂ ਇਹ ਕਰਿਆ ਹੋਇਆ ਨਾ ਇਹ ਸਾਰਾ ਹੱਥ ਦਾ ਕੰਮ ਹੈ ਹੱਥ ਨਾਲ ਕਰਿਆ ਹੋਇਆ ਸਾਰਾ ਇਹ ਅਤੇ ਇਹ ਕੰਮ ਹੈਗਾ ਜੀ ਮਸ਼ੀਨ ਨਾਲ ਕਰਿਆ ਹੋਇਆ ਆਰੀ ਦੀ ਮਸ਼ੀਨ ਹੈ ਜੇ ਤੁਸੀਂ ਕਹੋਗੇ ਸੇਮ ਹੈ ਨਾ ਜੇ ਤੁਸੀਂ ਕਹੋਗੇ ਸੇਮ ਖੁੱਲ੍ਹਾ ਆਪਾਂ ਇਹ ਪਾ ਦਾਂਗੇ ਪਰ ਜੇ ਤੁਸੀਂ ਚਾਹੋਗੇ ਕਹੋਗੇ ਜੀ ਵੀ ਇਹ ਵਾਲਾ ਜਿਹੜਾ ਹੈਂਡ ਦਾ ਕੰਮ ਹੈ ਸਾਨੂੰ ਸੂਟ 'ਤੇ ਕਰਨਾ ਹੈਗਾ ਸੂਟ 'ਤੇ ਨਹੀਂ ਸਹੀ ਰਹਿੰਦਾ ਇਹ ਵੀ ਬਹੁਤ ਜ਼ਿਆਦਾ ਕੇਅਰ ਕਰਨੀ ਪੈਂਦੀ ਹੈ ਜਿਸ ਤਰ੍ਹਾਂ ਆਪਾਂ ਕੋਈ ਬੰਗ ਪਾਈ ਹੈ ਕੋਈ ਚੂੜੀ ਕੁਛ ਵੀ ਪਾਇਆ ਇਹਦੇ ਨਾਲ ਤਾਗਾ ਲੱਗਦਾ ਨਾਲ ਦੀ ਨਾਲ ਖਿੱਚੀ ਜਾਂਦਾ ਜੀ ਆਪਣੇ ਵਾਲ ਸਿਰ 'ਤੇ ਵੀ ਤਾਗੇ ਖਿੱਚੀ ਜਾਂਦੇ ਨੇ ਰਿੰਗ 'ਚ ਫਸ ਰਹੇ ਨੇ ਸਿਰ 'ਤੇ ਵੀ ਇਸ ਤਰ੍ਹਾਂ ਤਾਗੇ ਖਿੱਚੇ ਜਾਂਦੇ ਨੇ ਇਹਨਾਂ ਦੀ ਕੇਅਰ ਕਰਨੀ ਪੈਂਦੀ ਹੈ ਇਸ ਤਰ੍ਹਾਂ ਨਹੀਂ ਹੈਗਾ ਵੀ ਇਹਨਾਂ ਨੂੰ ਆਪਾਂ ਚੱਕ ਘਰੇ ਚੱਕ ਕੇ ਧੋ ਦਾਂਗੇ ਕਿਉਂਕਿ ਇਹ ਨਾ ਸੂਈ ਦੇ ਨਾਲ ਹਲਕਾ ਕੰਮ ਕਰਿਆ ਹੁੰਦਾ ਜੀ ਇਸ ਤਰ੍ਹਾਂ ਫਿਰ ਇਹ ਤਾਗੇ ਨੇ ਜਿਹੜੇ ਇਸ ਤਰ੍ਹਾਂ ਦੇ ਇਹ ਖਰਾਬ ਹੋ ਜਾਂਦੇ ਨੇ ਤਾਗੇ ਜਿਸ ਤਰ੍ਹਾਂ ਇਹ ਉੱਧੜ ਹੁੰਦੇ ਸੀ ਤਾਂ ਦਿਖਾਈ ਦਿੰਦਾ ਨਾ ਇਸ ਤਰ੍ਹਾਂ ਇਹ ਸੂਟ 'ਤੇ ਤਾਂ ਬਿਲਕੁਲ ਵੀ ਨਹੀਂ ਚੱਲਦੇ ਅਤੇ ਜੇ ਤੁਸੀਂ ਇਸ ਤਰ੍ਹਾਂ ਫੁਲਕਾਰੀ ਦਾ ਸੂਟ ਪਾਉਣ ਦਾ ਤੁਹਾਡਾ ਮਨ ਹੈ ਤਾਂ ਤੁਸੀਂ ਇਸ ਤਰ੍ਹਾਂ ਜਾ ਸਕਦੇ ਹੋ ਇਹ ਆਪਾਂ ਫੁਲਕਾਰੀ ਦਾ ਸੂਟ ਤਿਆਰ ਕਰਿਆ ਇਹਨੂੰ ਤੁਸੀਂ ਘਰ 'ਚ ਧੋਵੋ ਜੀ ਸਰਫ 'ਚ ਧੋਵੋ ਮਸ਼ੀਨ 'ਚ ਧੋਵੋ ਕਢਾਈ ਨੂੰ ਕੁਛ ਨਹੀਂ ਹੁੰਦਾ ਹੈਗਾ ਜੇ ਤੁਹਾਨੂੰ ਇਸ ਤਰ੍ਹਾਂ ਲੱਗਦਾ ਵੀ ਇਹ ਫੁੱਲ ਇਸ ਤਰ੍ਹਾਂ ਨਹੀਂ ਅਸੀਂ ਇਸ ਤਰ੍ਹਾਂ ਦੇ ਪਾਉਣੇ ਨੇ ਸੇਮ ਇਸ ਤਰ੍ਹਾਂ ਦੇ ਰੰਗਾਂ ਦੇ ਵੀ ਸੇਮ ਫੁੱਲ ਹੈ ਜਿਹੜਾ ਪੈਜੂ ਫੁੱਲ ਇਹੀ ਹੈ ਬਸ ਇਹਦੇ ਨਾਲ ਕੀ ਹੈਗਾ ਪਰ ਇਹਦੇ ਇੱਕੋ ਹੀ ਰੰਗ ਨਾਲ ਬਣਾਇਆ ਹੋਇਆ ਅਤੇ ਇਹ ਦੋ ਰੰਗਾਂ ਦੇ ਨਾਲ ਬਣਾਇਆ ਹੋਇਆ ਜੇ ਤੁਸੀਂ ਇਸ ਤਰ੍ਹਾਂ ਦੇ ਫੁੱਲ ਕਹੋਗੇ ਆਪਾਂ ਇਹਨੂੰ ਡਬਲ ਸ਼ੇਡ ਦਾ ਵੀ ਬਣਾ ਦਾਂਗੇ ਬਸ ਜੇ ਇਹ ਸੂਟ ਫੁਲਕਾਰੀ ਦਾ ਇਹੀ ਹੈਗਾ ਤੁਸੀਂ ਇਹਨੂੰ ਕਿਵੇਂ ਮਰਜ਼ੀ ਹੈ ਜਿਹੜਾ ਧੋ ਸਕਦੇ ਹੋਗੇ ਅਤੇ ਇਹ ਖਰਾਬ ਨਹੀਂ ਹੁੰਦਾ ਅਤੇ ਅਗਲੀ ਗੱਲ ਇਹ ਹੈ ਜੇ ਤੁਸੀਂ ਜਾਗੋ ਦੇ ਲਈ ਸੂਟ ਬਣਾਉਣੇ ਨੇ ਤਾਂ ਇਸ ਤਰ੍ਹਾਂ ਜਾਗੋ ਦੇ ਲਈ ਬਣਾ ਸਕਦੇ ਹੋਗੇ ਇੱਕ ਆਪਣੇ ਸੂਟ ਰੈਡੀ ਵੀ ਹੋ ਕੇ ਆ ਰਹੇ ਨੇ ਉਹ ਜਾਗੋ ਦੇ ਲਈ ਮੈਂ ਤਿਆਰ ਕਰਵਾਇਆ ਕੱਲ੍ਹ ਨੂੰ ਮੇਰੇ ਕੋਲ ਸਟਿਚ ਹੋ ਕੇ ਆ ਜਾਣਗੇ ਮੈਂ ਤੁਹਾਨੂੰ ਦਿਖਾਉਂਗੀ ਜ਼ਰੂਰ ਅਤੇ ਇਸ ਤਰ੍ਹਾਂ ਵੀ ਤੁਸੀਂ ਜਾਗੋ ਦੇ ਨਾਲ ਜਾਗੋ ਦੇ ਲਈ ਬਣਵਾ ਸਕਦੇ ਹੋ ਜਿਵੇਂ ਇਹਨਾਂ ਦੇ ਵਿੱਚੋਂ ਕੋਈ ਵੀ ਇੱਕ ਤੁਸੀਂ ਕਲਰ ਚੱਕ ਸਕਦੇ ਹੋ ਜਿਵੇਂ ਇਹ ਬੇਬੀ ਪਿੰਕ ਦੇ ਨਾਲ ਫਰੋਜੀ ਜਾਂ ਤੁਸੀਂ ਜੇ ਇਹ ਬਲੂ ਚੱਕ ਸਕਦੇ ਹੋ ਜਾਂ ਮਜੈਂਟਾ ਇਹਨਾਂ ਦੇ ਵਿੱਚੋਂ ਇੱਕ ਕਲਰ ਚੱਕ ਕੇ ਉਹਦੇ ਨਾਲ ਤਾਂ ਤੁਸੀਂ ਘੱਗਰਾ ਵੀ ਬਣਾ ਸਕਦੇ ਹੋ ਅਤੇ ਮੈਚਿੰਗ ਸਲਵਾਰ ਨਾਲ ਦੁਪੱਟਾ ਹੈਵੀ ਕਿਰਨਾ ਵਾਲਾ ਚੌੜਾ ਗੋਟਾ ਲਾ ਕੇ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ ਆਪਣਾ ਜਾਗੋ ਵਾਲਾ ਸੂਟ ਹੈ ਜਿਹੜਾ ਰੈਡੀ ਹੋ ਜੂਗਾ ਇੱਕ ਗੱਲ ਹੋਰ ਆ ਤੁਸੀਂ ਇਹਨੂੰ ਸਾਲੋ ਸਾਲ ਪਹਿਨ ਸਕਦੇ ਹੋ ਕੋਈ ਡਰਾਈ ਕਲੀਨ ਦੀ ਲੋੜ ਨਹੀਂ ਤੁਹਾਨੂੰ ਤੁਹਾਡਾ ਪੈਸਾ ਵੇਸਟ ਨਹੀਂ ਹੋਊਗਾ ਕੋਈ ਡਰਾਈ ਕਲੀਨ ਨਹੀਂ ਕਰਵਾਉਣਾ ਘਰ ਦੇ ਵਿੱਚ ਤੁਸੀਂ ਆਰਾਮ ਨਾਲ ਧੋ ਸਕਦੇ ਹੋ ਕੋਈ ਵਰਕ ਨੂੰ ਨਹੀਂ ਹੋਊਗਾ ਕਿੰਨਾ ਮਰਜ਼ੀ ਤੁਸੀਂ ਮਸਲ ਮਸਲ ਕੇ ਧੋਈ ਜਾਓ ਇਸ ਤਰ੍ਹਾਂ ਨਹੀਂ ਹੈਗਾ ਜਿਹਦਾ ਕੋਈ ਤਾਗਾ ਖਰਾਬ ਹੋ ਜੂਗਾ ਜਾਂ ਇਹਦੀ ਫਿਨਿਸ਼ਿੰਗ ਖਰਾਬ ਹੋ ਜੂਗੀ ਇਹ ਸਾਲੋ ਸਾਲ ਇਸ ਤਰ੍ਹਾਂ ਹੀ ਰਹੂਗਾ ਜੇ ਤੁਹਾਨੂੰ ਫੁਲਕਾਰੀ ਦੇ ਸੂਟਾਂ ਦਾ ਚਾਅ ਜੀ ਤੁਸੀਂ ਇਸ ਤਰ੍ਹਾਂ ਪਾ ਸਕਦੇ ਹੋ ਦੇਖੋ ਇਹ ਹੈਗਾ ਬਾਰਡਰ ਅਤੇ ਪੂਰੇ ਕਮੀਜ਼ ਦੇ ਵਿੱਚ ਬੁੱਟੀਆਂ ਨੇ ਅਤੇ ਗਲੇ ਦੇ ਉੱਪਰ ਵੀ ਕੰਮ ਕਰਿਆ ਹੋਇਆ ਜੇ ਇਹ ਤੁਸੀਂ ਹੱਥ ਨਾਲ ਕੰਮ ਕਰਵਾਓਗੇ ਬਹੁਤ ਜ਼ਿਆਦਾ ਕੋਸਟਲੀ ਚਲਾ ਜਾਣਾ ਇਹਨੇ ਇਹ ਦੇਖੋ ਇਹ ਬਾਹਾਂ ਦੇ ਉੱਪਰ ਕੰਮ ਹੈ ਜੇ ਤੁਹਾਨੂੰ ਲੱਗਦਾ ਜੀ ਵੀ ਬਾਂਹ ਵਾਲਾ ਕੰਮ ਠੀਕ ਹੈ ਅਤੇ ਗਲੇ ਵਾਲਾ ਠੀਕ ਹੈ ਵੀ ਵਿੱਚ ਬੂਟੀ ਵੀ ਠੀਕ ਹੈ ਵੀ ਇਹ ਕੰਮ ਸਾਨੂੰ ਜ਼ਿਆਦਾ ਲੱਗਦਾ ਕੋਈ ਗੱਲ ਨਹੀਂ ਇਹਨੂੰ ਆਪਾਂ ਘੱਟ ਵੀ ਕਰ ਸਕਦੇ ਹਾਂ ਇਹਨੂੰ ਸਕਿੱਪ ਵੀ ਕਰਕੇ ਸਿਰਫ ਇਹ ਵਾਲਾ ਅਤੇ ਇਹ ਵਾਲਾ ਕਰ ਸਕਦੇ ਹਾਂ ਤੁਹਾਡੀ ਮਰਜ਼ੀ ਹੈ ਇਹ ਸਾਰਾ ਕੁਛ ਨਾ ਤੁਹਾਡੀ ਪਸੰਦ
ਇਹ ਇਸ ਤਰ੍ਹਾਂ ਕਰਿਆ ਹੋਇਆ ਫੁੱਲ ਫੋਰ ਸਾਈਡ ਇਸ ਤਰ੍ਹਾਂ ਘੇਰਾ ਗਿਆ ਅਤੇ ਪੱਲਿਆਂ ਦੇ ਉੱਪਰ ਇਸ ਤਰ੍ਹਾਂ ਹੁੰਦਾ ਜਿਹੜਾ ਕੰਮ ਜਿੰਨਾ ਕਮੀਜ਼ ਦੇ ਪੱਲੇ 'ਤੇ ਆ ਇਹ ਦੁਪੱਟੇ ਦੇ ਪੱਲੇ 'ਤੇ ਸੇਮ ਉੱਨਾ ਆਊਗਾ ਬਹੁਤ ਜ਼ਿਆਦਾ ਸਪੈਸ਼ਲ ਸੂਟ ਹੈ ਤੁਸੀਂ ਕਮੈਂਟ ਕਰਕੇ ਦੱਸਿਓ ਪਲੀਜ਼ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਡਿਜ਼ਾਇਨ ਜੇ ਤੁਹਾਨੂੰ ਹੈਵੀ ਲੱਗੇ ਤਾਂ ਇਹ ਤਾਂ ਆਪਾਂ ਇਹਨੂੰ ਲਾਈਟ ਕਰਵਾ ਸਕਦੇ ਹਾਂਗੇ ਹਲਕਾ ਕਰਵਾ ਸਕਦੇ ਹਾਂ ਦੇਖੋ ਇਹਦੇ ਨਾਲ ਰੱਖਿਆ ਜੀ ਆਪਾਂ ਔਰਗੈਂਜਾ ਦੁਪੱਟਾ ਅਤੇ ਕਰੇਪ ਦਾ ਸੂਟ ਹੈਗਾ ਬਾਕੀ ਤੁਸੀਂ ਕਿਸੇ ਵੀ ਕੱਪੜੇ 'ਤੇ ਕਰਵਾ ਸਕਦੇ ਹੋ ਪਰ ਇਹਦੇ ਨਾਲ ਦੁਪੱਟਾ ਤੁਹਾਨੂੰ ਔਰਗੈਂਜਾ ਦਾ ਹੀ ਰੱਖਣਾ ਪਊਗਾ ਕਿਉਂਕਿ ਕੰਮ ਜ਼ਿਆਦਾ ਹੈਵੀ ਹੈ ਜੀ ਜਾਂ ਤੁਸੀਂ ਟੈਬੀ ਸਿਲਕ ਦਾ ਲੈ ਸਕਦੇ ਹੋ ਹਲਕੇ ਦੁਪੱਟੇ 'ਤੇ ਕੰਮ ਨਹੀਂ ਠੀਕ ਆਉਂਦਾ ਚਨੂਨ ਨਾ ਇਕੱਠੀ ਹੋ ਜਾਂਦੀ ਉੱਤੇ ਕੰਮ ਕਰਨਾ ਔਖਾ ਹੈਗਾ ਫਿਰ ਆਪਾਂ ਨੂੰ ਉਹ ਕਰਨਾ ਪੈਂਦਾ ਜੇ ਆਪਾਂ ਚਨੂਨ 'ਤੇ ਕੰਮ ਕਰਾਂਗੇ ਫਿਰ ਆਪਾਂ ਨੂੰ ਚਰਕ ਕਰਵਾਉਣਾ ਪਊਗਾ ਇਹਦੇ 'ਤੇ ਚਰਕ ਦੀ ਲੋੜ ਨਹੀਂ ਇਸ ਤਰ੍ਹਾਂ ਹੀ ਹੁੰਦਾ ਠੀਕ ਹੈ ਜੀ ਨਾ ਇਹਦੀ ਪ੍ਰੈਸ ਦੀ ਲੋੜ ਪੈਂਦੀ ਹੈ ਜਿਵੇਂ ਆਪਾਂ ਚਨੂਨ 'ਤੇ ਕਰਵਾਉਂਦੇ ਹਾਂਗੇ ਉਸ ਤੋਂ ਬਾਅਦ ਤੁਸੀਂ ਧੋ ਲੈਣੋ ਫਿਰ ਇਕੱਠਾ ਹੋ ਜਾਂਦਾ ਫਿਰ ਤੁਹਾਨੂੰ ਦੱਬ ਦੱਬ ਕੇ ਪ੍ਰੈਸ ਮਾਰਨੀ ਪੈਂਦੀ ਖਿੱਚ ਖਿੱਚ ਕੇ ਫਿਰ ਉਹ ਦੁਪੱਟਾ ਖੁੱਲ੍ਹਦਾ ਔਰਗੈਂਜਾ ਦੇ ਇਹੋ ਜਿਹੀ ਕੋਈ ਸ਼ਿਕਾਇਤ ਆਉਂਦੀ ਲਓ ਜੀ ਪੂਰੇ ਦੁਪੱਟੇ ਦੇ ਵਿੱਚ ਤੁਹਾਨੂੰ ਬੂਟੀਆਂ ਮਿਲਣਗੀਆਂ ਜਿਸ ਤਰ੍ਹਾਂ ਕਮੀਜ਼ ਦੇ ਵਿੱਚ ਨੇ ਅਤੇ ਫੋਰ ਸਾਈਡ ਤੁਹਾਨੂੰ ਇਸ ਤਰ੍ਹਾਂ ਦਾ ਵਰਕ ਮਿਲੂਗਾ ਅਤੇ ਇਸ ਤਰ੍ਹਾਂ ਲੜਾਂ 'ਤੇ ਵਰਕ ਮਿਲੂਗਾ ਜੇ ਤੁਹਾਨੂੰ ਸੂਟ ਪਸੰਦ ਹੈਗਾ ਤਾਂ ਤੁਸੀਂ ਸਕਰੀਨਸ਼ੋਟ ਲੈ ਕੇ ਮੈਨੂੰ ਵਟਸਐਪ 'ਤੇ ਔਡਰ ਕਰ ਸਕਦੇ ਹੋ ਜਿਵੇਂ ਮੈਂ ਤੁਹਾਨੂੰ ਦੱਸਿਆ ਜੀ ਤੁਸੀਂ ਜਾਗੋ ਲਈ ਸਪੈਸ਼ਲ ਸੂਟ ਬਣਾਉਣਾ ਚਾਹੁੰਦੇ ਹੋ ਤਾਂ ਇਹ ਘੱਗਰਾ ਬਣਾ ਸਕਦੇ ਹੋ ਨਾਲ ਸਲਵਾਰ ਬਣਾ ਸਕਦੇ ਹੋ ਇਹਨੂੰ ਜ਼ਿਆਦਾ ਹੈਵੀ ਕਰਨਾ ਚਾਹੁੰਦੇ ਹੋ ਹੈਵੀ ਹੋ ਜੂਗਾ ਪੂਰੀ ਕੁੜਤੀ ਦੇ ਵਿੱਚ ਆਪਾਂ ਪਾ ਸਕਦੇ ਹਾਂ ਪੂਰੀ ਕਮੀਜ਼ ਦੇ ਵਿੱਚ ਫੁੱਲ ਇਹਨੂੰ ਬਿਲਕੁਲ ਆਪਾਂ ਹੈਵੀ ਕਰ ਦਿੰਦੇ ਹਾਂ ਬਹੁਤ ਸੋਹਣਾ ਲੱਗਦਾ ਵੀ ਜੇ ਤੁਸੀਂ ਪੂਰੇ ਕਮੀਜ਼ 'ਚ ਕਰਾਉਣਾ ਚਾਹੁੰਦੇ ਹੋ ਨਾ ਕਮੀਜ਼ ਪੂਰਾ ਆਪਾਂ ਹੈਵੀ ਕਰ ਦਾਂਗੇ ਨੈਕਸਟ ਸੂਟ ਜੀ ਇਹ ਸਕਰੀਨਸ਼ੋਟ ਲੈ ਲਓ ਜੀ ਤੁਹਾਨੂੰ ਜੇ ਪਸੰਦ ਹੈ ਅਮਰੀਲਾ ਕੱਟ ਦੀ ਫਰੋਕ ਆ ਕਾਫ਼ੀ ਜ਼ਿਆਦਾ ਆਪਾਂ ਇਹਦਾ ਵੱਡਾ ਘੇਰ ਬਣਾਇਆ ਡੇਢ ਮੀਟਰ ਦਾ ਘੇਰ ਹੋਊਗਾ ਜਿਹਦਾ ਇਸ ਤਰ੍ਹਾਂ ਡੇਢ ਮੀਟਰ ਅੱਗੇ ਪਿੱਛੇ ਇਸ ਤਰ੍ਹਾਂ ਦਾ ਡੇਢ ਮੀਟਰ ਤੋਂ ਵੀ ਜ਼ਿਆਦਾ ਹੋਊਗਾ ਇਹ ਸੇਮ ਕੰਮ ਹੈ ਜਿਹੜਾ ਫਰੰਟ 'ਤੇ ਕਰਿਆ ਹੋਇਆ ਸੇਮ ਕੰਮ ਹੀ ਹੈ ਜਿਹੜਾ ਬੈਕ 'ਤੇ ਕਰਿਆ ਹੋਇਆ ਕੰਮ ਬਹੁਤ ਜ਼ਿਆਦਾ ਹੋ ਜਾਂਦਾ ਜੀ ਕੰਮ ਦੇ ਹਿਸਾਬ ਦੇ ਨਾਲ ਹੀ ਹੈ ਨਾ ਵਰਕਰ ਪੈਸੇ ਲੈਂਦੇ ਨੇ ਇਹ ਵਾਲਾ ਇੰਨਾ ਜਿਹੜਾ ਕੰਮ ਕਰਿਆ ਹੋਇਆ ਗਾ ਠੀਕ ਹੈ ਜੀ ਅਤੇ ਇਹ ਵਾਲਾ ਹੈਗਾ ਆਪਣੇ ਉੱਪਰ ਚੈਸਟ ਦੇ ਉੱਪਰ ਕੰਮ ਆਜੂਗਾ ਇਹ ਸਾਰਾ ਇੰਨਾ ਅਤੇ ਇਹ ਵਾਲਾ ਆਜੂਗਾ ਬਾਂਹ ਦੇ ਉੱਪਰ ਕੰਮ ਕੱਟ ਵਰਕ ਕਰਿਆ ਹੋਇਆ ਸਲਵਾਰ 'ਤੇ ਇਹਦੇ ਕੋਈ ਕੰਮ ਨਹੀਂ ਜੇ ਤੁਸੀਂ ਸਲਵਾਰ 'ਤੇ ਕੰਮ ਕਰਵਾਉਣਾ ਚਾਹੁੰਦੇ ਹੋ ਸਲਵਾਰ 'ਤੇ ਵੀ ਕਰਵਾ ਸਕਦੇ ਹੋ ਜੇ ਤੁਹਾਨੂੰ ਇਹ ਡਿਜ਼ਾਇਨ ਪਸੰਦ ਹੈ ਵੀ ਤੁਸੀਂ ਫਰੋਕ ਸੂਟ ਨਹੀਂ ਬਣਾਉਣਾ ਚਾਹੁੰਦੇ ਤਾਂ ਸੇਮ ਜਿਹੜਾ ਡਿਜ਼ਾਇਨ ਹੈਗਾ ਆਪਾਂ ਇਹਨੂੰ ਉਹਦੇ 'ਤੇ ਕਰਵਾ ਸਕਦੇ ਹਾਂ ਕਮੀਜ਼ 'ਤੇ ਵੀ ਕਰਵਾ ਸਕਦੇ ਹਾਂ ਲਓ ਜੀ ਇਹ ਆਪਾਂ ਰੈਡੀ ਕਰਿਆ ਜੋਰਜੱਟ ਦਾ ਫਰੋਕ ਸੂਟ ਗ੍ਰੇ ਕਲਰ ਦਾ ਸੂਟ ਹੈ ਇਹ ਅਤੇ ਤਿੰਨ ਤਰ੍ਹਾਂ ਦਾ ਇਹਦਾ ਨਾਲ ਆਪਾਂ ਵਰਕ ਕਰਿਆ ਇਹਦਾ ਦੁਪੱਟੇ ਦੀ ਫਿਨਿਸ਼ਿੰਗ ਅਜੇ ਬਾਕੀ ਹੈ ਮੈਂ ਗੁੜੀਆ ਤੋਂ ਕਰਵਾ ਰਹੀ ਹਾਂ ਹੁਣ ਦੁਪੱਟਾ ਫਿਨਿਸ਼ਿੰਗ ਹੋਊਗਾ ਇਹ ਦੁਪੱਟੇ ਦੀ ਫਿਨਿਸ਼ਿੰਗ ਬਾਕੀ ਹੈ ਤਿੰਨੇ ਕਲਰ ਦਾ ਆਪਾਂ ਇਹਦੇ ਨਾਲ ਟਾਈ ਡਾਈ ਦੁਪੱਟਾ ਰੱਖਿਆ ਬਸ ਉਹਨੂੰ ਆਪਾਂ ਹੁਣ ਗੋਟਾ ਲਾ ਦਾਂਗੇ ਇਹਦੇ ਨਾਲ ਦਾ ਫਰੀਕ ਲੇਸ ਲਾ ਕੇ ਫਿਨਿਸ਼ ਕਰ ਦਾਂ ਜੇ ਤੁਹਾਨੂੰ ਪਸੰਦ ਹੈ ਜੀ ਸਕਰੀਨਸ਼ੋਟ ਲੈ ਕੇ ਮੈਨੂੰ ਵਟਸਐਪ 'ਤੇ ਔਡਰ ਕਰ ਸਕਦੇ ਹੋ ਪ੍ਰਾਈਸ ਪੁੱਛ ਸਕਦੇ ਹੋ ਜੇ ਤੁਹਾਨੂੰ ਠੀਕ ਲੱਗਿਆ ਜੀ ਤੁਸੀਂ ਔਡਰ ਕਰ ਸਕਦੇ ਅਗਲਾ ਸੂਟ ਹੈਗਾ ਜੀ ਆਰੀ ਦਾ ਬਹੁਤ ਸੋਹਣਾ ਡਿਜ਼ਾਇਨ ਹੈ ਵੀ ਬਹੁਤ ਜ਼ਿਆਦਾ ਪਸੰਦ ਕਰਿਆ ਸਾਰਿਆਂ ਨੇ ਆਰੀ ਵਰਕ ਦਾ ਸੂਟ ਹੈ ਵੀ ਇਹ ਹੈਗਾ ਜੀ ਗਲੇ ਦਾ ਡਿਜ਼ਾਇਨ ਇੱਥੇ ਆਪਣਾ ਗਲਾ ਬਣੂਗਾ ਇੱਥੇ ਪੂਰਾ ਕਮੀਜ਼ ਹੈ ਇੱਥੇ ਆਪਣਾ ਗਲਾ ਬਣ ਜੂਗਾ ਠੀਕ ਹੈ ਇਹ ਆ ਗਿਆ ਗਲੇ ਦਾ ਡਿਜ਼ਾਇਨ ਜਿਹੜੀ ਇਹ ਆਰੀ ਦੀ ਕਢਾਈ ਹੁੰਦੀ ਨਾ ਇਹ ਬਿਲਕੁਲ ਇਹ ਮਸ਼ੀਨ ਵਾਲੀ ਕਢਾਈ ਦੀ ਫਿਨਿਸ਼ਿੰਗ ਖਰਾਬ ਨਹੀਂ ਹੁੰਦੀ ਹੁੰਦੀ ਜਿਹੜੇ ਆਪਣੇ ਹੈਂਡ ਵਰਕ ਦੇ ਸੂਟ ਹੁੰਦੇ ਨੇ ਉਹਨਾਂ ਦੀ ਥੋੜ੍ਹੀ ਜਿਹੀ ਆਪਾਂ ਨੂੰ ਕੇਅਰ ਜ਼ਿਆਦਾ ਕਰਨੀ ਪੈਂਦੀ ਹੈ ਡਰਾਈ ਕਲੀਨ ਕਰਵਾਉਣੀ ਪੈਂਦੀ ਨੇ ਉਹ ਅਤੇ ਇਹ ਹੈਗਾ ਜੀ ਇਹਦੇ ਘੇਰ ਦਾ ਕੰਮ ਬਹੁਤ ਸੋਹਣਾ ਕੰਮ ਹੈ ਜਿਹੜਾ ਘੇਰ 'ਤੇ ਕਰਿਆ ਹੋਇਆ ਬਹੁਤ ਸ਼ਾਨਦਾਰ ਕੰਮ ਹੈ ਸਾਰਾ ਵਧੀਆ ਬਣਾਇਆ ਹੋਇਆ ਜੀ ਵਧੀਆ ਸੋਹਣਾ ਕਰਿਆ ਹੋਇਆ ਜੇ ਤੁਹਾਨੂੰ ਪਸੰਦ ਹੈ ਤੁਸੀਂ ਵਟਸਐਪ 'ਤੇ ਔਡਰ ਕਰ ਸਕਦੇ ਹੋ ਸੇਮ ਕੰਮ ਹੈ ਜੀ ਇੰਨਾ ਹੀ ਕੰਮ ਹੈ ਜਿਹੜਾ ਬਾਂਹ 'ਤੇ ਕਰਿਆ ਠੀਕ ਹੈ ਇੰਨਾ ਹੀ ਕੰਮ ਤੁਹਾਨੂੰ ਬਾਂਹ ਦੇ ਉੱਪਰ ਮਿਲੂਗਾ ਅਤੇ ਇਹਦੇ ਨਾਲ ਵੀ ਹੈਗਾ ਜੀ ਔਰਗੈਂਜਾ ਦਾ ਦੁਪੱਟਾ ਫੋਰ ਸਾਈਡ ਤੁਹਾਨੂੰ ਇਸ ਤਰ੍ਹਾਂ ਦੁਪੱਟੇ 'ਤੇ ਕੰਮ ਮਿਲੂਗਾ ਕਾਫ਼ੀ ਹੈਵੀ ਕੰਮ ਹੈ ਫੋਰ ਸਾਈਡ ਦੁਪੱਟੇ ਦੇ ਉੱਪਰ ਕੰਮ ਹੈ ਅਤੇ ਚਾਰੋਂ ਕੋਰਨਰ 'ਤੇ ਇਹ ਵਾਲੇ ਫੁੱਲ ਮਿਲਣਗੇ ਦੁਪੱਟੇ ਦੇ ਚਾਰ ਕੋਰਨਰ 'ਤੇ ਫੁੱਲ ਆ ਗਏ ਫੋਰ ਸਾਈਡ ਆ ਗਿਆ ਇਸ ਤਰ੍ਹਾਂ ਦੁਪੱਟਾ ਜੇ ਤੁਹਾਨੂੰ ਪਸੰਦ ਹੈ ਸਕਰੀਨਸ਼ੋਟ ਲੈ ਕੇ ਮੈਨੂੰ ਵਟਸਐਪ 'ਤੇ ਔਡਰ ਕਰ ਸਕਦੇ ਹੋ ਸੂਟ ਇਹ ਵੀ ਆਰੀ ਦਾ ਆਰੀ ਦੇ ਵਿੱਚ ਆਪਾਂ ਤਿਆਰ ਕਰਿਆ ਸੋਹਣਾ ਬਹੁਤ ਲੱਗਦਾ ਹੈਗਾ ਅਤੇ ਆਰੀ ਦਾ ਕੱਟ ਵਰਕ ਕਰਿਆ ਹੋਇਆ ਇਸ ਤਰ੍ਹਾਂ ਗੋਲਡਨ ਕਲਰ ਦਾ ਕੱਟ ਵਰਕ ਹੈ ਵਿੱਚ ਫੁੱਲ ਦਿੱਤੇ ਹੋਏ ਨਾਲ ਪੱਤੀਆਂ ਨੇ
जो थोड़ा पसंद है तुम स्क्रीनशॉट लेके व्हाट्सएप पर ऑर्डर कर सकते हो। नैक्सट सूट है बहुत ज़्यादा खास है, बहुत ज़्यादा हैवी सूट है, हैंडवर्क का सूट है सारा। जो कलर तो सेम आ रहा जी ना वीडियो दे विच, सेम कलर का हॉट पिंक कलर का दुपट्टा है, ये दुपट्टा है प्योर कमल चनून का, ये बारे भी आप गल कर देंगे। लो जी ये है अपना कमीज, सारा काम है जो हैंडवर्क का करया हुआ, ये अपना गला आ गया जी, सेंटर पैनल आ गया इस तरह, बिच ये बूटी आ गई है, ये घेरे के उपर कोई भी वर्क नहीं है डिजाइन के इस तरह ही है। तो यह करेब का सूट है, घेरे उत्ते कोई कम नहीं है, ये आ गया जी बांह का कम, ये अपने बांह के उपर आऊगा। जे तुम चाहोगे सेम कम मैं तुम्हें घेरे के उपर करवा के दे सकती हूँ, तुम्हें पसंद है ना ये वाला कम, तो इन आप घेरे उत्ते करवा सकते हैं। हैंडवर्क की कढ़ाई सोहनी बहुत ज़्यादा लगती है, पर थोड़ी जी केयर भाल दी है जी, इन ध्यान रखना पैंता है, नहीं ना ये फिर खराब हो जाती, फिनिशिंग खराब हो जाती, अपन ड्राई क्लीन ही कराने पैदा ने सूट, जो आप घर धोवे ना हाल खराब जो हो जाते हैं। ये हैगी है जी बांह, यदि बांह का कम आ गया, ये भी बांह आ गई, तो ये आप रखे जी हैवी प्लाजो, ठीक है सारा कम है जोड़ा इन्ना ये प्लाजो के उपर आऊगा, वीडी मूरी वाला ये प्लाजो बनूगा इस तरह ही बड़ा। जे तुसी इस तो बड़ी चाहोगे जी, इस तो बड़ी है भी आप तो इन्नी जिन्ना भी है ना उन्ना वर्क कर सकते हैं। इधर आप 3 इंच छड़िया हुआ है, जिन्ना सानू उन्होंने कहा भी 1 इंच का रखना, जे तुसी बहुत बड़ी मूरी पाने आप इन्हू बस इन्ना की जगह छड़ा, कन्नी सीन जोगी जगह छड़ के भी आप वर्क कर सकते हैं, इस तो वध वर्क होंगे ही नहीं, जिन्ना कपड़े का पना आप उन्ना वर्क कर दिता है देखो सारे। तो यह है जी प्लाजो का, सेम प्लाजो तो ये वाला वर्क आऊगा, दोनों पास काफ़ी ज़्यादा वर्क तुहानू मिलेगा ये उपर, तो पूरे कमीज का वर्क तुम उत्तों खा दिता, तो ये है जी हॉट पिंक दुपट्टा, तो दुपट्टा है ये प्योर कमल चनून का। जे तुम कहोगे भी सैमी कमल चनून तो सानू इन्ना तिखा ना रंग आ जाए है ना, जिन्ना तो वीडियो दिखाई दिता नहीं आना जी, मैं तुम्हें हमने दस दिनी हाँ, क्योंकि कुछ कलर इस तरह होंगे ने जोड़े प्योर कमल चनून के उपर ही कलर उठ के आता, दूसरे के उपर नहीं आता, जिस तरह रॉयल ब्लू है जिन्ना ये उपर शाइन करूगा, दूसरे तो असं कर दें बस भी कस्टमर के पैसे सेव करने होंगे ने, है ना वो इन्ना सोहना नहीं लगता जिस तरह ये उपर सच लगता है। जिमें यह भी प्योर कमल चनून का दुपट्टा, ये उपर पर रॉयल ब्लू कलर कराया हुआ है, मैं थोड़ा जो सूट सिलाई होकर आ गया ना ये दुपट्टा फिनिशिंग के लिए भेज रहे थे, असं फिर दिखावे थोड़ा, यह भी रॉयल ब्लू कलर का दुपट्टा, तो यह भी आप प्योर कमल चनून का रखे, प्योर कमल चनून बिल्कुल लाइट वेट होंगी हल्की है, तो इस गल का ध्यान रखो तुम जो दुपट्टे खरीद हो, दुपट्टा बहुत ज़्यादा कॉस्टली हो गया जी, जो तुम अजे भी खड़े हो भी सूँ 1100-1200 का दुपट्टा मिलता तो तुम गलत हो, बहुत ज़्यादा दुपट्टा महंगा हो गया ही। तो यह जो दुपट्टा ना अपने 44 इंच विड़थ वाला जी, तुम जो भी दुपट्टा लैन जाते हो ना इस गल का ध्यान रखो भी 44 इंच विड़थ वाले दुपट्टे हो, कई दुकानदार 40 इंच वाले बेच रहे हैं, वो अपन थोड़ा सस्ता पै जाता, थोड़ा नहीं काफ़ी सस्ता पै जाता, वो यह 44 इंच विड़थ वाले कपड़े दुपट्टे ने, बिल्कुल लाइट वेट कलर देखो तुम कि रॉयल ब्लू कि शाइन वाला, यह इस तरह के कलर ने जिस तरह फिरोजी हो गया, रॉयल ब्लू हो गया, ग्रीन कलर हो गया, ये वाला हॉट पिंक कलर हो गया, यह कलर इस तरह के ने जिहड़े प्योर कमल चनून से ही शाइन करते हैं, इसे खिल के आते हैं, सैमी चनून से ये जिहड़े दुपट्टे ने सोहने नहीं लगते। लो जी हुण तुहानू दुपट्टा दिखा दिंदे आपां, ये तुहानू मैं एग्जाम्पल दे रही सी, दुपट्टे दे आपां 4 साइड ना सिप्पी का कट वर्क करिया होया इस तरह, आले दुआले ग्रीन थ्रैड ला के इस तरह सिप्पी का कट वर्क है, तो पूरे दुपट्टे दे विच बूटी दित्ती हुई है, इस तरह दुपट्टे के बूटी दिती हुई है, बहुत ज़्यादा सोहना काम करिया जी, काफ़ी हैवी काम है, ये सारा काम है जिहड़ा हैंडवर्क का हाथ का काम है, काफ़ी कॉस्टली सूट है, ये महंगा बनूगा ये सूट काफ़ी, क्योंकि काम तुम देखो ही बहुत ज़्यादा होया, तो दुपट्टा भी आपां बहुत सोहना लाया है ना, कोई काम के आप कमी नहीं छड़ी, ना तो आप कपड़ा माड़ा लाया, ना दुपट्टे का कपड़ा माड़ा लाया, ना आप कोई ये उपर काम हल्का कर, इस करके तुहानू भी आइडिया हो ही जाता फिर है ना, जो तुम डेली सूट देखते हो भी यह सूट आपको कॉस्टली पैणगे, ठीक है जी। चलो जी लो जी अज वाली वीडियो मैं थोड़ा कई सूट दिखा दिए ने, इन्होंने जो भी सूट थोड़ा पसंद आता स्क्रीनशॉट लैके स्क्रीन के उपर मेरा व्हाट्सएप का नंबर थोड़ा दिखाई दिता, तुम ऑर्डर मैं कर सकते होंगे, अपना ऑर्डर प्लेस कर सकते होंगे, तो पेमेंट का मैथड यह है भी तुम अकाउंट के भी ट्रांसफर कर सकते हो, या जो थोड़े है ना जी सूटों का ऑर्डर ज़्यादा तुम वेस्टर्न यूनियन कर सकते हो, तो या तुम मनीग्राम कर सकते हो, गूगल पे कर सकते हो, तो काफ़ी सारे व्यूअर्स कहते हैं जी कैश ऑन डिलीवरी, सॉरी जी कैश ऑन डिलीवरी नहीं हैगी है ना,
ਸਾਡੇ ਕੋਲ ਇੰਨਾ ਟਾਈਮ ਹੀ ਨਹੀਂ ਹੈਗਾ ਵੀ ਅਸੀਂ ਕੈਸ਼ ਔਨ ਡਿਲੀਵਰੀ ਕਰ ਸਕੀਏ, ਇਸ ਕਰਕੇ ਤੁਹਾਨੂੰ ਔਨਲਾਈਨ ਹੀ ਪੇਮੈਂਟ ਕਰਨੀ ਪਊਗੀ ਅਤੇ ਔਨਲਾਈਨ ਹੀ ਤੁਹਾਡੇ ਘਰ ਤੱਕ ਇਹ ਜਿਹੜਾ ਸੂਟ ਨੇ ਪਹੁੰਚਦੇ ਹੋਣਗੇ, ਜਿਹੜਾ ਵੀ ਤੁਹਾਡਾ ਐਡਰੈਸ ਉਹ ਤੁਹਾਡੇ ਘਰ ਤੱਕ ਇਹ ਸੂਟ ਪਹੁੰਚਦੇ ਕਰਦਾ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਵੀ ਸਾਡੇ ਰੰਗ ਡਿਜ਼ਾਇਨ ਤੁਹਾਨੂੰ ਵਧੀਆ ਲੱਗੇ ਹੋਣੇ। ਜੇ ਵੀਡੀਓ ਵਧੀਆ ਲੱਗੀ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਜੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਠੀਕ ਹੈ ਜੀ, ਫਿਰ ਨਵੀਂ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ।